नहीं तेरा गिफ्ट किथे आ? ओ मम्मी मैं एक गल दसा तुहानू, सिमरत वास्ते भी वधिया गिफ्ट लियाए आ, घट्टो घट्टी 3-4 हज़ार दा सैट आ, है अपना भी उतो वधिया ही लैके आई होनी, अपना घटिया थोड़ी लैके आई होनी आ, ताइयो सानू विखाया नहीं, सानू उम्मीद नहीं है इहदे ते इन्नी जिन्ना अहीं इन्ना प्यार करदे हुंने अहीं। मेरा गिफ्ट बोलती नहीं होना, हुन चुप क्यों कर गई आ? विमल चाची जी तुसीं सिमरत दा गिफ्ट वेख्या? हां। तुहानूं कुछ फील नहीं आया? की फील होना सी? क्यों साडे वास्ते इन्ने सस्ते सस्ते गिफ्ट, ओह तां 3-4 हज़ार दा सैट, इह क्यों जदों हर बार चीज इक्को जी आउंदी आ? बस तेनू पता है? तेरा गिफ्ट सस्ता है, तेनू इस गल का पता है? तू बोलन तो पहला एक बारी सोचे, गल कहने तो पहला तू सोचे, तेनू पता तेरा गिफ्ट ओदे तो भी महंगा ही। तेरा जेड़े एयररिंग्स ने ना, तू याद कर आज तो 2-3 साल पहले तू ज्वेलरी वाली दुकान ते वाले पसंद किए सी, पर तू ले नहीं सन, लिया दिमाग च गल, ये ओही नहीं। चाची जी फिर शम्मी का गिफ्ट कितने है? इन्हें भी नहीं बखाया सानू। शम्मी का गिफ्ट कमली वो तो बेचारी अपने ऐसे कुछ लेके नहीं आई, उन्हें मेरे को डांट खा के आई है, उन्हें मैं हमने गुस्से हुई हूँ अंदर बढ़ के भी तू ना सारे ना सोचे कर, तू अपना ना सोची, उसे कुछ उन्हें जेड़े सेविंग सी ना सारी उन्होंने दो जिया की उन्होंने तुडे खरीद रही ने, उन्हें अपना कुछ नहीं जो खरीदया, एक कप चाह का पी के आईए बाजारों बस। ताई जी मैं सोचा जे मैं इन्हों नहीं ना लैके जाऊंगी, एक ली लै जाऊंगी तो दूजिया ली नहीं लैके जाऊंगी तो इन्हों के मन च आऊगा, मैं इस करके अपना छड़ता तो मैं इन्हों सारे लिए कुछ ना कुछ लैके आई है। सुन लो मैं अपने लिए लिया, पर फिर भी मेरा इन्होंने बड़ा दिल दिखाया, ये गल है अपने लिए पता लिया होना ही, तू क्यों नहीं लिया? फिर भी मेरा दिल दुखिया ही, तो नहीं क्यों नहीं लिया? सिमरत अपना गिफ्ट दिखा, पता मेनू की क्या आंदी, आ वेखो मेरा गिफ्ट किन्ना सोहना वा, तुहाडे गिफ्ट ते किहे काम दे नहीं आ, मैं स्पेशल आ ना, एक मैं अमन दी साली नहीं आ, तां करके मेरे वास्ते वधिया गिफ्ट लैके आया। तू कहना सी मैं ओहदी वड्डी भाभी आ। दीदी ਤੁਸੀਂ ਇਹ ਕਿੱਦਾਂ ਸੋਚ ਲਿਆ ਕਿ ਮੈਂ ਉਹਦਾ ਗਿਫਟ ਵਧੀਆ ਲਿਆਉਂਗੀ ਤੇ ਤੁਹਾਡਾ ਘਟਿਆ ਲਿਆਉਂਗੀ? ਮੈਂ ਤਾਂ ਸਾਰਿਆਂ ਨੂੰ ਥਾਂ ਥਾਂ ਰੱਖਿਆ। ਤੂੰ ਉਹਦੀ ਭਾਬੀ ਵੀ ਹੈ, ਤੂੰ ਉਹਦੀ ਭੈਣ ਵੀ ਹੈ, ਸਿਰਫ ਮੈਨੂੰ ਹਾਰ ਇਸ ਕਰਕੇ ਲੈ ਕੇ ਦਿੱਤਾ ਕਿ ਚੱਲ ਕੋਈ ਗੱਲ ਨੀ, ਉਹਨੂੰ ਉਹ ਚੀਜ਼ ਪਸੰਦ ਸੀ ਤੇ ਮੈਨੂੰ ਹੁਣ ਮਿਲੀ, ਮੈਂ ਹੁਣ ਲੈਤੀ। ਤੁਹਾਡੇ ਏਅਰਿੰਗ ਵੀ ਉਨੇ ਹੀ ਮਹਿੰਗੇ ਆ ਜਿੰਨਾ ਉਹਦਾ ਹਾਰ ਆ, ਇੱਕੋ ਜਿਹਾ ਰੇਟ ਆ ਦੋਵਾਂ ਚੀਜ਼ਾਂ ਦਾ। ਪੁੱਤ ਜੇ ਆਪਾਂ ਇਸ ਤਰ੍ਹਾਂ ਕਰਾਂਗੇ गलती हो गई, पर मेरी गलती भी नहीं है, सारी गलती सिमरत दी आ, ओने मेरे मन च पाया वहम। दीदी तुसी मेरे को सॉरी ना मंगो, तुसी बहुत वधिया कीता जो कि गल क्लीयर कर ली, देखो जे असीं मना च इदां गल्लां रखांगे ना साडा प्यार नहीं रहना, शुक्र आ कि तुसीं गल क्लीयर कर ली ते तुहाडे मन च हुण कुछ नहीं होगा। पर मैं तैनूं जरूर डांटना। नहीं नहीं चाची जी सॉरी, मेरे को गलती हो गई, माफ कर दो मैनूं। कोई नहीं मम्मी, उहनां नूं पता नहीं सी ना। नहीं तां मेरा बच्चा अपने वास्ते कुछ नहीं खरीददा। पुत मैं तैनूं इसे करके तैनूं बुलाया भी जिहड़ा तुहाडा दोवां दा इन्ना प्यार आ, सारिआं दा प्यार है ना, उह प्यार ना खराब होवे, भी तुसीं बहि के डिस्कस कर लो। ताई जी तुसीं बहुत वधिया कीता, बहुत वधिया कीता तुसी जो मैनूं इत्थे बुला के गल क्लीयर कर ली, ते दुबारा हुण साडे परिवार च कोई इहो जी गल नहीं होणी चाहीदी, ते इस करके मैं बुलाया सी। कोई गल नहीं ताई जी तुसी चिंता ना करो, इदां दी कोई गल नहीं हुंदी, खास करके मेरे बारे पुत विमल। नहीं कोई गल जी मेरी ते गल क्लीयर हो गई ना, मैं क्लीयर हो गई ना गल, तुहानूं मन चंगा लगा ना? चलो पर ना हुण आपां ना शम्मी किसी वास्ते कोई चीज नहीं लिया करनी। क्यों चाची जी ये कदी हो नहीं सकता कि कोई किसी वास्ते कोई चीज ना ले आवे, जे मैं ना आंदी ना
सिमरन मैनू इसे करके बुलाया कल आपस बोल पैन प्यार इन्हों का बनिया रहे तो मैंने तुम घर नहीं है गई मैं इन बुलाया मैं शम्मी आऊ मैं आपे समझा लूंगी सिमरत वेला हटती नहीं फिर इन्होंने गलों तो वो बाल नहीं आते पे मैं लगता ये कोई चाल है ये फिर हूँ ना ये अपने फिर उ करतूतों से उ रमजा से आ रही जे फिर फिर रोटियां टोना लाते मेरी गल सुन जे असी हूँ जसबीर क्या ना उन्हें फिर टेंशन ला लेनी जी असी बड़ी मुश्किल कुछ किया जी नहीं उन्होंने कहा कुछ मेरी गल सुनो तुम विमल सीमा ने अपने तरीके समझा दिया जी ओदियां गल्लां ज़्यादा भी सुनने की लोड़ नहीं है जदों एहो जी कोई गल करती है ना चुप आ रही केसली वट के ना इधर उधर हो जा गल दसो एक गल गलत जी इन्हें ना इन्हों दो दराणी जठाणिया ना आपस में तोड़न की कोशिश की जी फिर वह कुछ करन दी ना जो ये अगे करती सी पर एक गल जी भैन जी अज तो असी समझा लिया संभाल भी लिया मौका भी बाई जी कल अगर असं कर नहीं होंगे फिर की करा तंगी गोगी टेंशन ना लो तुम अपनी आवाज भालोगे तुम टेंशन ना लो ये ना थोड़ी नज़र रखनी शुरू कर दो क्या नहीं हम तो असं संभाल लिया फिर कोई नहीं अपनी लोह सियां गिफ्ट नी चंगे मम्मी गिफ्ट नी चंगे शम्मी ने मेनू अपना नहीं विखाया सिमरन वधिया लिया के दिता है साडे नी चंगे शम्मी ने लिया के गिफ्ट दिते ड्राइंग रूम च मेनू बहुत चंगे लगे मैं क्या बहुत वधिया वा ते मैं गई सिमरत को ते सिमरत नू मैं क्या कि सिमरत तेनू केड़ा गिफ्ट दिता वा मम्मी सारे उथे पुछन दे सी पी मम्मी नु क्यों नहीं लेके आए व्याह च ते फिर आपा कहा नहीं आपा कहा फिर कोई नहीं आ जाणगे चलो चाची होनी नाल आए या कोई ना कोई वड्डा ते आया है कल मैं ते आ जाना ही मम्मी तू ही कह दित्ता रे पर मेरे दिल थोड़ी लगन गई उथे नहीं पुत तू बार-बार थोड़ी जाना ही मैं चल गई है तू दो दिन रह ला ताई ना तेरा तो दिल लगदा ही नहीं उथे नहीं मेरा हुन घर दिल लगदा नहीं मेरा दिल लगदा कि जदों दी बबिया तू आई है ना तू इथे ही है फोन नहीं मैं किधर जाना ओ चंगा ना मम्मी जी इथे ही है ते मेरा अपना नहीं दिल लगन दिया मैं उधर नु भज्जी जानी ही फिर काफी गई
ਤੇ ਭਾਈ ਕਹਿੰਦੇ ਫਿਰ ਚੱਲ ਫੈਕਟਰੀ ਆਪਾਂ ਆਪਣੀ ਲਾ ਲੈਨੇ ਵਧੀਆ ਕੀਤਾ ਪੁੱਤ ਬਹੁਤ ਵਧੀਆ ਕੀਤਾ ਪੇਪਰ ਸਾਰੇ ਤਿਆਰ ਹੋ ਗਏ ਆ ਆਲਮੋਸਟ ਕਰਾ ਹੀ ਲਏ ਭਾਈ ਨੇ ਆਪਾਂ ਬਸ ਜਾਣੇ ਆ ਸਾਈਨ ਵਗੈਰਾ ਹੀ ਹੋਣੇ ਮੇਰੇ ਉੱਤੇ ਅਮਨ ਯਾਰ ਵਧੀਆ ਕੀਤਾ ਜਿਹੜੀ ਫੈਕਟਰੀ ਇੱਥੇ ਲਾਉਣ ਦਾ ਸੋਚਿਆ ਤੂੰ ਇਹ ਆ ਵੀ ਜਿਹੜਾ ਸਾਨੂੰ ਕਿਰਾਇਆ ਭਾੜਾ ਪੈਂਦਾ ਸੀ ਉਹੀ ਬਚੂਗਾ ਤੇ ਨਾਲੇ ਸਾਨੂੰ ਇੱਥੇ ਫਾਇਦਾ ਹੋਊਗਾ ਜਦੋਂ ਅਸੀਂ ਆਪਣੀ ਟਾਇਰ ਬਣਾਵਾਂਗੇ ਹਾਂਜੀ ਉਹੀ ਨਾ ਭਾਈ ਕਹਿੰਦੇ ਸੀ ਕਿ ਆਪਾਂ ਇੱਕ ਤੇ ਆਪਣਾ ਟਾਈਮ ਬੜਾ ਵੇਸਟ ਹੁੰਦਾ ਵਾ ਪਹਿਲਾਂ ਜਾਓ ਆਰਡਰ ਦਿਓ ਫਿਰ ਥਾਂ ਥਾਂ ਬੜੇ ਟੈਨਸ਼ਨ ਬੜੀ ਬੜੇ ਭਾਈ ਕਹਿੰਦੇ ਆ ਚੰਗਾ ਆਪਾਂ ਆਪਣੀ ਲਾ ਲੈਂਦੇ ਇਹ ਆ ਨਾਲੇ ਕੰਮ ਵਧੇਗਾ ਆਰਡਰ ਤੇ ਟਾਈਮ ਸਿਰ ਜਾਣ ਕੇ ਨਾ ਹੁਣ ਹਾਂਜੀ ਹਾਂਜੀ ਨਾਲੇ ਕੰਮ ਵਧੇਗਾ ਹਨਾ ਮੰਮੀ ਕੰਮ ਤੇ ਜਿਹੜਾ ਵਧੇਗਾ ਵਧੇਗਾ ਇਸੇ ਬਹਾਨੇ ਅਮਨ ਭਾਜੀ ਘਰ ਰਹਿਣਗੇ ਨਹੀਂ ਤਾਂ ਟੂਰ ਤੇ ਤੁਰੇ ਰਹਿੰਦੇ ਆ ਹਨਾ ਦੀਦੀ ਘਰ ਰਹਿਣਗੇ ਤੇ ਨਾਲੇ ਪਤਾ ਲੱਗੂਗਾ ਇਹਨਾਂ ਦੀ ਸਾਲੀ ਦਾ ਕੀ ਕਰਦੀ ਆ ਘਰ ਚ ਚਲੋ ਕੋਈ ਨਹੀਂ ਚਲੋ ਠੀਕ ਆ ਹੁਣ ਚੱਲਿਓ ਲੱਕੀ ਹਾਂਜੀ ਚਲੋ ਨਹੀਂ ਪੁੱਤ ਮੇਰੀ ਇੱਕ ਗੱਲ ਸੁਣ ਹਾਂਜੀ ਤਾਈ ਅੱਗੇ ਤੇ ਰਾਜੂ ਦੇ ਨਾਂ ਤੇ ਸਾਰੇ ਸੈਲ ਵੀ ਹੁੰਦੇ ਸੀ ਉਹਦੇ ਨਾਂ ਤੇ ਜਗ੍ਹਾ ਹੁੰਦੀ ਸੀ ਸਾਰਾ ਕੁਝ ਹੁੰਦਾ ਸੀ ਤੇ ਐਤਕੀ ਫਿਰ ਤੇਰੇ ਨਾਂ ਤੇ ਹੋ ਤਾਈ ਜੀ ਰਾਜੂ ਭਾਈ ਦਾ ਨਾਂ ਤੇ ਨਾ ਪਹਿਲਾਂ ਬੜਾ ਮਤਲਬ ਕਿ ਕਾਫੀ ਪ੍ਰੋਪਰਟੀ ਆ ਤੇ ਭਾਜੀ ਕਹਿੰਦੇ ਕਿ ਐਤਕੀ ਤੂੰ ਆਪਣੇ ਨਾਂ ਤੇ ਕਰਵਾ ਲਾ ਤੇ ਮੈਂ ਕੰਮ ਕਾਰ ਤੂੰ ਦੇਖਦਾ ਸਾਰਾ ਤੇ ਉਹ ਪੇਪਰ ਉਹਨਾਂ ਨੇ ਫਿਰ ਮੇਰੇ ਨਾਂ ਤੇ ਹੀ ਕਰਵਾ ਤੇ ਤੂੰ ਤੇ ਬਾਹਰ ਅੰਦਰ ਰਹਿਣਾ ਤੇ ਫਿਰ ਲੱਕੀ ਦੇ ਨਾਂ ਤੇ ਕਰਾ ਦੇਣੀ ਸੀ ਮੈਂ ਤਾਂ ਉਹਨਾਂ ਨੂੰ ਕਿਹਾ ਸੀ ਤਾਈ ਜੀ ਪਰ ਉਹ ਕਹਿੰਦੇ ਆ ਕਿ ਸਾਰਾ ਕੰਮ ਤੂੰ ਦੇਖਦਾ ਵਾ ਤੈਨੂੰ ਪਤਾ ਵਾ ਬਾਹਰ ਦਾ ਕੀ ਕੰਮ ਹੈਗਾ ਵੀ ਇਸ ਕਰਕੇ ਉਹ ਕਹਿੰਦੇ ਵੀ ਤੂੰ ਆਪਣੇ ਨਾਂ ਤੇ ਕਰਵਾ ਲਾ ਮੰਮੀ ਛੱਡੋ ਤੁਸੀਂ ਵੀ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ ਇੱਕੋ ਗੱਲ ਹੈਗੀ ਆ ਅਮਨ ਦੇ ਨਾਂ ਤੇ ਹੋ ਜੇ ਤੇ ਭਾਵੇਂ ਰਾਜੂ ਭਾਈ ਦੇ ਨਾਂ ਤੇ ਹੋ ਜੇ ਹੈਗੀ ਤੇ ਘਰ ਦੀ ਪ੍ਰੋਪਰਟੀ ਆ ਨਾ ਉਹ ਤੇ ਗੱਲ ਠੀਕ ਹੈ ਅਮਨ ਤੇ ਰਹਿੰਦਾ ਹੀ ਬਾਹਰ ਹੈ ਓਹੋ ਮੰਮੀ ਜਦੋਂ ਫੈਕਟਰੀ ਇੱਥੇ ਲੱਗ ਗਈ ਤੇ ਅਮਨ ਨੇ ਬਾਹਰ ਕਿੱਥੇ ਜਾਣਾ ਵਾ ਤੇ ਇਹ ਫੈਕਟਰੀ 'ਚ ਕੰਮ ਕਰੂਗਾ ਤੇ ਨਾਲੇ ਘਰ ਪਰਿਵਾਰ 'ਚ ਰਹੇਗਾ ਕਿਉਂ ਅਮਨ ਹਾਂਜੀ ਤਾਈ ਜੀ ਫੈਕਟਰੀ ਜੋ ਇੱਥੇ ਲੱਗੀ ਫਿਰ ਮੈਂ ਬਾਹਰ ਨਹੀਂ ਜਾਇਆ ਕਰਨਾ ਨਾਲੇ ਮੰਮੀ ਜੀ ਤੁਹਾਨੂੰ ਤਾਂ ਪਤਾ ਵਾ ਨਾ ਇੱਕ ਬੰਦੇ ਦਾ ਨਾਲ ਪ੍ਰੋਪਰਟੀ ਜ਼ਿਆਦਾ ਨਹੀਂ ਹੋ ਸਕਦੀ ਟੈਕਸ ਪਤਾ ਕਿੰਨੇ ਪੈਂਦੇ ਆ ਟੈਕਸ ਤੇ ਪੈਂਦੇ ਆ ਪਰ ਦੀਦੀ ਜੀ ਜਨਾਨੀਆਂ ਦੇ ਨਾਂ ਤੇ ਕਰਵਾ ਦਿੰਦੇ ਟੈਕਸ ਘੱਟ ਪੈਂਦੇ ਆ ਤੇ ਤੁਸੀਂ ਜਨਾਨੀਆਂ ਦੇ ਨਾਂ ਤੇ ਕਰਵਾ ਦਿਓ ਚੱਲੀਏ ਲੱਕੀ ਇਹ ਗੱਲ ਆਪਾਂ ਬਾਅਦ ਚੋਂ ਕਰ ਲਾਂਗੇ ਹਾਂ ਚਲੋ ਤੁਹਾਨੂੰ ਪਤਾ ਜੋ ਭਾਜੀ ਨੇ ਕਰਨਾ ਨਾ ਤੇ ਆਪਾਂ ਉਹਨਾਂ ਨੂੰ ਵੀ ਕੁਛ ਕਹਿ ਸਕਦੇ ਇਹ ਤੁਸੀਂ ਸਲਾਹ ਉਹਨਾਂ ਨਾਲ ਕਰਿਓ ਹੁਣ ਜਿਹੜਾ ਉਹਨਾਂ ਨੇ ਮੈਨੂੰ ਕੰਮ ਕਿਹਾ ਨਾ ਉਹਨੂੰ ਉਹ ਕਰਨਾ ਪੈਣਾ ਕੋਈ ਨਹੀਂ ਜਾਓ ਤੁਸੀਂ ਠੀਕ ਹੈ ਮੰਮੀ ਹੈ ਚਲੋ ਠੀਕ ਹੈ ਜਾਓ ਪੁੱਤ ਜਾਓ ਵਾਹਿਗੁਰੂ ਦਾ ਨਾਂ ਲੈ ਕੇ ਜਾਓ ਹਾਂਜੀ ਹਾਂਜੀ ਅਸੀਂ ਤੇਰਾ ਸਿਮਾ ਜਾ ਮੇਰੇ ਕੋਲ ਤੂੰ ਵੀ ਆ ਵੀ ਮਲੇ ਇੱਧਰ ਮੈਂ ਗੱਲ ਕਰਨੀ ਤੇ ਤੁਹਾਡਾ ਕੀ ਮਤਲਬ ਸੀ ਵਿੱਚ ਬੋਲਣ ਦਾ ਕੀ ਹੋ ਗਿਆ ਆਪਾਂ ਕੀ ਕਹਿ ਦਿੱਤਾ ਮੰਮੀ ਤੁਸੀਂ ਕਹਿੰਦੇ ਜਨਾਨੀਆਂ ਦੇ ਨਾਂ ਤੇ ਕਰ ਦਿਓ ਟੈਕਸ ਫ੍ਰੀ ਹੁੰਦਾ ਵਾ ਹੁੰਦਾ ਮੈਂ ਲੱਕੀ ਦੇ ਨਾਂ ਤੇ ਕਰਾਉਂਦੇ ਹੀ ਸਾਂ ਵੀ ਰਾਜੂ ਦੇ ਨਾਂ ਤੇ ਹੈਗਾ ਤੇ ਥੋੜਾ ਲੱਕੀ ਦੇ ਨਾਂ ਤੇ ਵੀ ਹੋ ਜੇ ਤੇਰੇ ਘਰ ਵਾਲੇ ਦੇ ਨਾਂ ਤੇ ਕਰਾਉਂਦੇ ਤੇ ਵਿੱਚੋਂ ਵੀ ਜਨਾਨੀਆਂ ਦੇ ਨਾਂ ਤੇ ਲਾ ਲਓ ਟੈਕਸ ਘੱਟ ਲੱਗਦਾ ਵੱਡੀਆਂ ਆਈਆਂ ਸਲਾਹ ਦੇਣ ਵਾਲੀਆਂ ਪਰ ਜੋ ਅਮਨ ਨੇ ਸੋਚਿਆ ਇੱਥੇ ਆਇਆ ਵਾ ਉਹੀ ਉਹਨੇ ਕਰਨਾ ਵਾ ਤੇ ਮੈਂ ਤਾਂ ਕਿਹਾ ਸੀ ਨਾ ਉਹਨੂੰ ਵੀ ਲੱਕੀ ਦੇ ਨਾਂ ਨਾਲ ਦਵਾ ਦੇ ਮੈਂ ਤਾਂ ਕਹਿਣਾ ਹੀ ਸੀ ਨਾ ਤੇ ਕਹਿੰਦਾ ਮੰਨ ਹੀ ਜਾਂਦਾ ਤੁਸੀਂ ਜਨਾਨੀਆਂ ਲੈ ਕੇ ਰੌਲਾ ਪਾਤਾ ਵਿੱਚ ਓਹੋ ਮੰਮੀ ਜੀ ਤੇ ਪ੍ਰੋਪਰਟੀ ਬਸ ਹੋਣੀ ਬੰਨੀ ਆ ਫਿਰ ਨਹੀਂ ਬੰਨੀ ਏਦਾਂ ਤੇ ਹੁਣ ਇਹਨਾਂ ਦੇ ਨਾਂ ਤੇ ਕਿੰਨਾ ਕੁਛ ਆ ਜੇ ਉਹ ਇਤਰਾਜ਼ ਕਰਨ ਉਹਨਾਂ ਨੇ ਕਦੀ ਇਹ ਗੱਲਾਂ ਸੋਚੀਆਂ ਆਪਾਂ ਕਿਉਂ ਸੋਚੀਏ ਕੋਈ ਨਹੀਂ ਕੱਲ ਨੂੰ ਪੁੱਛ ਲੈਣਗੇ ਉਹ ਲੱਕੀ ਦੇ ਨਾਮ ਨਾਲ ਹੋਊਗਾ ਇਹਨਾਂ ਦੇ ਨਾਂ ਤੇ ਕਰਾ ਲੈਣ ਤੇ ਜੇ ਹੁਣੀ ਕਰਾ ਲੈਂਦੇ ਤਾਂ ਵਧੀਆ ਨਹੀਂ ਸੀ ਅੱਗੇ ਕਿੰਨੇ ਵੇਖਿਆ ਸੀ ਮੰਮੀ ਜੀ ਜੇ ਤੁਹਾਡੇ ਵਾਂਗੂ ਚਾਚੀ ਜੀ ਦੋਵੇਂ ਚਾਚੀਆਂ ਵੀ ਇਹ ਸੋਚਣ ਫਿਰ ਕੀ ਬਣੇ ਸਾਡੇ ਘਰ ਦਾ ਉਹਨਾਂ ਨੇ ਅੱਜ ਤੱਕ ਕਦੀ ਆ ਕੁਛ ਕਿਹਾ ਕਿ ਸਾਡੇ ਬੱਚੇ ਦੇ ਨਾਲ ਕੁਛ ਵੀ ਨਹੀਂ ਆ ਹੁਣ ਜੋ ਵੀ ਪ੍ਰੋਪਰਟੀ ਹੁੰਦੀ ਆ ਇਹਨਾਂ ਦੇ ਨਾਲ ਹੀ ਚ ਹੁੰਦੀ ਆ ਤੁਹਾਨੂੰ ਪਤਾ ਹੀ ਆ ਹੁਣ ਤੱਕ ਹੁਣ ਵੀ ਅਮਨ ਨੂੰ ਇਹਨਾਂ ਨੇ ਕਿਹਾ ਸੀ ਕਿ ਅਮਨ ਮੇਰੀ ਗੱਲ ਸੁਣ ਤੇ ਤਾਂ ਕਰਕੇ ਉਹਨਾਂ ਨੇ ਪ੍ਰੋਪਰਟੀ ਜਿਹੜੀ ਅਮਨ ਦੇ ਨਾਂ ਕਰਵਾਉਣੀ ਚਾਹੀਦੀ ਕਿ ਚੱਲ ਹੁਣ ਤੇਰੇ ਨਾਲ ਹੋ ਜੇ ਚੁੱਪ ਕਰੋ ਤੁਸੀਂ ਤੁਹਾਨੂੰ ਨਹੀਂ ਕੁਛ ਵੀ ਪਤਾ ਮੇਰਾ ਜਿਹੜਾ ਰਾਜੂ ਸੀ ਨਾ ਉਹ ਚਿੰਨੂ ਹੀ ਕਹਿੰਦਾ ਸੀ ਨਾ ਨਿੱਕਾ ਜਿਹਾ ਉਦੋਂ ਤਾਂ ਕੰਮ ਕਰਦਾ ਨੰਗੇ ਪੈਰੀ ਜਾਂਦਾ ਹੁੰਦਾ ਸੀ ਜਿੰਨੀ ਮਿਹਨਤ ਉਹਨੇ ਕੀਤੀ ਕਿਸੇ ਨੇ ਨਹੀਂ ਕੀਤੀ ਪਹਿਲਾਂ ਉੱਧਰ ਚੀਜ਼ ਬਣਾਉਂਦਾ ਸੀ ਤੇ ਫਿਰ ਇੱਧਰ ਬਣਾਉਂਦਾ ਸੀ ਵੇਖ ਉੱਧਰ ਦਾ ਮਕਾਨ ਵੇਖ ਤੇ ਆ ਵੇਖ ਗੱਲਾਂ ਕਰਦੀਆਂ ਜੇ ਤੁਸੀਂ ਹੋਰ ਤੁਹਾਨੂੰ ਪਤਾ ਦਾਦੇ ਨੂੰ ਉਹਨੇ ਸਾਂਭਿਆ ਦਾਦੀ ਨੂੰ ਉਹਨੇ ਸਾਂਭਿਆ ਰਾਤ ਨੂੰ ਆ ਕੇ ਉਹਨਾਂ ਦੀਆਂ ਲੱਤਾਂ ਮਲਣੀਆਂ ਉਹਨਾਂ ਦੀ ਸੇਵਾ ਕਰਨੀ ਨਵਾਉਣਾ ਧਵਾਉਣਾ ਹੈ ਉਹ ਤਾਂ ਵਿਚਾਰਾ ਮਿੱਟੀ 'ਚ ਮਿੱਟੀ ਹੋਇਆ ਰਹਿੰਦਾ ਸੀ ਉਹਦੇ ਵਿਚਾਰੇ ਦੇ ਪੈਰ ਵੀ ਫੁੱਟ ਜਾਂਦੇ ਸੀ ਲਹੂ ਵਗਦਾ ਹੁੰਦਾ ਸੀ ਉਹ ਮੰਮੀ ਜੀ ਮੈਂ ਸਮਝਦੀ ਹਾਂ ਇਹਨਾਂ ਨੇ ਬੜਾ ਕੰਮ ਕੀਤਾ ਪਰ ਤੁਹਾਨੂੰ ਪਤਾ ਨਾ ਅਮਨ ਵੀ ਜੋ ਉਹਨੇ ਹੋਰ ਸਾਂਭੀ ਉਹ ਵੀ ਤਾਂ ਡਿਆ ਹੀ ਆ ਨਾ ਸਾਰਾ ਕੁਛ ਕਰਨ ਹੁਣ ਜਦੋਂ ਦੀ ਸ਼ਮੀ ਵਿਆਹ ਹੀ ਆਈ ਆ ਤੁਹਾਨੂੰ ਪਤਾ ਕਿੰਨਾ ਚਿਰ ਉਹ ਘਰ ਟਿਕਿਆ ਵਾ 15-15 ਦਿਨ 20-20 ਦਿਨ ਉਹ ਬਾਹਰ ਹੀ ਰਹਿੰਦਾ ਵਾ ਕੰਮ ਕਰਕੇ ਹੀ ਨਾ ਤੇ ਫਿਰ ਕਿਉਂ ਬਾਹਰ ਰਹਿੰਦਾ ਤੇ ਉਹ ਲਿਸ਼ਕ ਪੁਛਕ ਕੇ ਪਾ ਲਾ ਕੇ ਬਾਹਰ ਤੁਰਿਆ ਫਿਰਦਾ ਵਾ ਤੇ ਮੰਮੀ ਜੀ ਕਿਹਦਾ ਦਿਲ ਕਰਦਾ ਵਾ ਨਵਾਂ ਨਵਾਂ ਵਿਆਹ ਹੋਇਆ ਹੋਏ ਤੇ ਵੋਟੀ ਆਪਣੀ ਨੂੰ ਛੱਡ ਕੇ 15-15 ਦਿਨ ਬਾਹਰ ਰਹੇ ਕਿਸੇ ਦਾ ਦਿਲ ਕਰਦਾ ਵਾ
ਦਿਲ ਨਹੀਂ ਕਰਦਾ ਤਾਂ ਕੰਮ ਹੀ ਕਰਨ ਜਾਂਦਾ ਨਹੀਂ ਕੰਮ ਹੀ ਤੇ ਕਰਨ ਜਾਂਦਾ ਵਾ ਮੰਮੀ ਜੀ ਕਿਉਂ ਨਹੀਂ ਗੱਲ ਸਾਡੀ ਸੁਣਦੇ ਤੁਸੀਂ ਮੇਰੇ ਮੁੰਡੇ ਵਰਗਾ ਨਹੀਂ ਕੋਈ ਖੱਜਲ ਹੋਇਆ ਉਹ ਅਜੇ ਤੱਕ ਖੱਜਲ ਹੁੰਦਾ ਤੂੰ ਲੀੜੇ ਉਹਦੇ ਧੁੱਪੇ ਆ ਧੁੱਪੇ ਪਾ ਦਿੰਦਾ ਜੇ ਉਹ ਗੰਦੇ ਤਾਂ ਗੰਦੇ ਪਾ ਕੇ ਤੁਰ ਪੈਂਦਾ ਉਹ ਨੀਵੇਂ ਦਾ ਵੀ ਪਿੱਛੇ ਕੀ ਹੁੰਦਾ ਉਹਨੇ ਆ ਕੇ ਸਾਰਾ ਕੁਛ ਸਾਂਭਣਾ ਇਹਨਾਂ ਨੇ ਤੁਰ ਫਿਰ ਕੇ ਟਾਈਮ ਕੱਢ ਲੈਣਾ ਤੇ ਫਿਰ ਵੱਡਿਆਂ ਦਾ ਤੇ ਇਹੋ ਹੀ ਫਰਜ਼ ਹੁੰਦਾ ਵਾ ਉਹ ਵੱਡੇ ਸੀ ਉਹਨਾਂ ਨੇ ਆਪਣਾ ਫਰਜ਼ ਪੂਰਾ ਕੀਤਾ ਇਹ ਤੇ ਛੋਟੇ ਸੀ ਅਮਨ ਵੀ ਸਾਹਿਲ ਵੀ ਇਹ ਵੀ ਛੋਟੇ ਹੀ ਤੇ ਵੱਡਿਆਂ ਨੇ ਕਰਨਾ ਵਾ ਤੁਸੀਂ ਤਾਂ ਚੁੱਪ ਹੀ ਕਰ ਦਿਓ ਤੁਸੀਂ ਤਾਂ ਗੱਲ ਹੀ ਨਾ ਕਰਿਆ ਕਰੋ ਮੇਰੇ ਨਾਲ ਰਾਜੂ ਨੇ ਜਿੰਨਾ ਕਸ਼ਟ ਵੇਖਿਆ ਨਾ ਕਿਸੇ ਨੇ ਵੀ ਨਹੀਂ ਵੇਖਿਆ ਰੇੜੀ ਤੇ ਸੀਮਟ ਦੀਆਂ ਬੋਰੀਆਂ ਲੱਦ ਕੇ ਲੈ ਕੇ ਜਾ ਕੇ ਆਪ ਲਾ ਕੇ ਆਉਂਦਾ ਟਰੈਕਟਰ ਤੇ ਅੱਜ ਲਿਆ ਵਾ ਤੇ ਹੁਣ ਟਰੈਕਟਰ ਤੇ ਕਰਦਾ ਤੇ ਬੰਦਾ ਨਹੀਂ ਰੱਖਿਆ ਨੇ ਕੋਈ ਕਿਉਂਕਿ ਬੰਦਾ 20,000 ਰੁਪਇਆ ਮੰਗਦਾ ਵਾ ਕਿੱਥੋਂ ਦੇਣਾ 20,000 ਰੁਪਇਆ ਤੇ ਘਰਾਂ ਦਾ ਕਿਤਰਾ ਹੋਊਗਾ ਅਗਲਾ ਉਹ ਵੀ ਬਚਾਉਂਦਾ ਵਾ ਬਚਾ ਕੇ ਉਧਰ ਦਾ ਪਹਿਲੋਂ ਕਰਦਾ ਤੇ ਇੱਧਰ ਬਾਅਦ ਚ ਕਰਦਾ ਗੱਲਾਂ ਕਰਦੀਆਂ ਜੇ ਤੁਸੀਂ ਜਿੰਨਾ ਮੇਰੇ ਰਾਜੂ ਨੇ ਕੀਤਾ ਕਿਸੇ ਨੇ ਵੀ ਨਹੀਂ ਕੀਤਾ ਸਾਂਝੇ ਪਰਿਵਾਰ ਵਿੱਚ ਤੇ ਮੰਮੀ ਕਰਨਾ ਹੀ ਪੈਣਾ ਵਾ ਹੁਣ ਰਾਜੂ ਭਾਜੀ ਵੱਡੇ ਹੀ ਉਹਨਾਂ ਨੇ ਸੋਚਿਆ ਤੇ ਸਾਂਝਾ ਪਰਿਵਾਰ ਤਾਂ ਹੀ ਤੁਰਿਆ ਗਿਆ ਤੇ ਸਾਰਿਆਂ ਨੂੰ ਕਰਨਾ ਚਾਹੀਦਾ ਨਾ ਮੇਰੇ ਰਾਜੂ ਜੀ ਨੇ ਨਹੀਂ ਕਿਸੇ ਨੇ ਕੀਤਾ ਉਹ ਮੰਮੀ ਜੀ ਉਹ ਤੇ ਅਸੀਂ ਵੀ ਸਮਝਦੇ ਆ ਚਲੋ ਵੱਡੇ ਉਹਨਾਂ ਨੇ ਕੀਤਾ ਵਾ ਪਰ ਬਾਕੀ ਵੀ ਤੇ ਕਰਨ ਡਏ ਆ ਨਾ ਹੁਣ ਸਾਰਿਆਂ 'ਚ ਕਿੰਨਾ ਪਿਆਰ ਆ ਇਹ ਵੀ ਤੇ ਵੇਖੋ ਨਾ ਤੁਸੀਂ ਕੀ ਕਰਨ ਡਏ ਆ ਅਮਨ ਪਾ ਲਾ ਕੇ ਤੁਰ ਪੈਂਦਾ ਵਾ ਟੌਰਨਾ ਤੇ ਆ ਜਾਂਦਾ ਘਰ ਲੈ ਮੰਮੀ ਜੀ ਉਹ ਦੂਜੇ ਫਿਰਦੇ ਰਹਿੰਦੇ ਆ ਆ ਗਏ ਦੁਕਾਨ ਤੇ 2 ਮਿੰਟ ਬਹਿ ਕੇ ਘਰ ਆ ਗਏ ਚਲ ਗਏ ਆ ਗਏ ਐਹੀ ਕਰਦਾ ਵਾ ਤੇ ਮੰਮੀ ਜੀ ਬਾਹਰ ਕੱਪੜੇ ਪਾ ਕੇ ਹੀ ਜਾਊਗਾ ਨਾ ਵਧੀਆ ਹੀ ਇਹਨਾਂ ਨੂੰ ਧੁੰਦਾ ਵਾ ਚਲ ਦੁਕਾਨ ਤੇ ਜਾਣਾ ਵਾ ਉਹਨੇ ਬਾਹਰ ਜਾਣਾ ਹੁੰਦਾ ਵਾ ਤੇ ਬਾਹਰ ਕੱਪੜੇ ਪਾ ਕੇ ਚੱਜ ਦੇ ਜਾਊਗਾ ਤੇ ਰਾਜੂ ਜੀ ਨੇ ਕਿਸੇ ਨੇ ਕਸ਼ਟ ਵੇਖਿਆ ਰਾਜੂ ਨੇ ਤੇ ਕਦੀ ਕੱਪੜਿਆਂ ਵੱਲ ਧਿਆਨ ਵੀ ਨਹੀਂ ਦਿੱਤਾ ਪਾਟਿਆਂ ਦੇ ਪਾਟੇ ਹੀ ਪਾ ਕੇ ਤੁਰ ਜਾਂਦਾ ਸੀ ਓਏ ਇੱਥੇ ਟੌਰ ਕੱਢਣ ਰਹੇ ਆ ਕਿਹਦੇ ਸਿਰ ਤੇ ਰਾਜੂ ਦੇ ਸਿਰ ਤੇ ਚਲੋ ਹੁਣ ਰਾਜੂ ਭਾਜੀ ਨੇ ਕਹਿ ਦਿੱਤਾ ਅਮਨ ਭਾਜੀ ਨੂੰ ਤੇ ਹੁਣ ਉਹਨਾਂ ਨੇ ਹੀ ਕਰਵਾਉਣੀ ਆ ਆਪਣੇ ਨਾਮ ਤੁਹਾਨੂੰ ਤੀ ਗੱਲ ਹੀ ਕਰ ਪੈਂਦੇ ਜੇ ਇੰਨਾ ਤਾਂ ਮੈਂ ਕਿਹਾ ਸੀ ਨਾ ਲੱਕੀ ਦੇ ਨਾਂ ਕਰ ਦਈਏ ਮੰਮੀ ਜੀ ਐਵੇਂ ਨਾ ਕਰੀ ਜਾਓ ਆ ਗੱਲਾਂ ਬਾਹਰ ਨਿਕਲ ਜਾਣਗੀਆਂ ਉਹਨਾਂ ਕੰਨਾਂ ਤੇ ਪੈਣਗੀਆਂ ਕੀ ਬਣੂਗਾ ਸਾਡੇ ਘਰ ਦਾ ਕੀ ਕਹਿਣ ਡਏ ਹੋ ਤੁਸੀਂ ਅੱਗੇ ਸਾਡੇ ਘਰ ਦਾ ਕੁਝ ਨਹੀਂ ਬਣਿਆ ਬਣਿਆ ਤਾਂ ਉਧਰ ਦਾ ਹੀ ਆ ਸਾਰਾ ਕੁਝ ਤੇ ਉਹ ਵੀ ਆਪਣਾ ਹੀ ਆ ਮੰਮੀ ਜੀ ਉਹ ਕਿਹੜਾ ਬਗਾਨਾ ਵਾ ਚਲੋ ਦੀਦੀ ਬਣਾਈਏ ਆਪਾਂ ਰੋਟੀ ਰਾਟੀ ਗੱਲਾਂ ਕਰਦੀਆਂ ਮੈਂ ਤੇ ਇਹਨਾਂ ਨੂੰ ਕੀ ਪਤਾ ਇਹ ਤੇ ਗੱਲਾਂ ਕਰਨ ਨੂੰ ਬਹਿ ਗਈਆਂ ਗੱਲਾਂ ਕਰਨ ਮੇਰੇ ਨਾਲ ਹੈਂ ਮੇਰੇ ਪੁੱਤ ਨੇ ਪੈਸੇ 'ਚੋਂ ਪੈਸਾ ਬਚਾ ਕੇ ਰਾਤ ਦਿਨ ਮਿਹਨਤ ਕਰਕੇ ਇੱਥੇ ਨਾਲੋਂ ਉੱਥੇ ਜ਼ਿਆਦਾ ਬਣਾਇਆ ਵਾ ਇਹ ਫਿਰ ਵੀ ਗੱਲਾਂ ਕਰਦੀਆਂ ਵਾ ਉਧਰ ਦਾ ਨਹੀਂ ਬਣਾਇਆ ਮੰਮੀ ਤੁਸੀਂ ਕਿਉਂ ਬੋਲਣ ਡਏ ਜੇ ਤੇ ਮੈਂ ਨਹੀਂ ਬੋਲੂੰਗੀ ਤੇ ਕੌਣ ਬੋਲੂਗਾ ਮੇਰੇ ਪੁੱਤ ਨੇ ਮਿਹਨਤ ਕੀਤੀ ਆ ਮੈਂ ਹੀ ਬੋਲਣਾ ਮੈਂ ਹੁਣ ਜਾਣੀ ਤਸਵੀਰ ਵੱਲ ਫਿਰ ਮੈਂ ਉਹਨੂੰ ਪੁੱਛਦੀ ਹਾਂ ਵੀ ਵੇਖ ਇਹ ਅਮਨ ਦੇ ਨਾਂ ਦੇ ਜਗ੍ਹਾ ਕਿਉਂ ਹੋਣ ਡਈ ਹੋਰ ਕਿਸੇ ਦੇ ਨਾਂ ਤੇ ਕਿਉਂ ਨਹੀਂ ਹੋਣ ਡਈ ਮੈਨੂੰ ਬੜਾ ਗੁੱਸਾ ਹੀ ਇਸ ਗੱਲ ਦਾ ਤੂੰ ਦੱਸ ਹੁਣ ਕੀ ਕਰਨਾ ਮੈਨੂੰ ਤਾਂ ਮੰਮੀ ਦੀ ਨਹੀਂ ਸਮਝ ਆਉਂਦੀ ਮੰਮੀ ਨੂੰ ਕੀ ਹੋ ਗਿਆ ਵਾ ਇਹ ਤੇ ਇਦਾਂ ਨਹੀਂ ਕਰਦੇ ਹੁੰਦੇ ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਇਹਨਾਂ ਦੇ ਮਨ 'ਚ ਇਸ ਤਰ੍ਹਾਂ ਦੀ ਗੱਲ ਕਿਉਂ ਆਉਣ ਲੱਗ ਪਈ ਇਹ ਤਾਂ ਸਾਰਿਆਂ ਨੂੰ ਜੋੜ ਕੇ ਰੱਖਦੇ ਆ ਉਹੀ ਨਾ ਮੈਂ ਤਾਂ ਬੜੀ ਪਰੇਸ਼ਾਨ ਹੈ ਇਹਨਾਂ ਦੀਆਂ ਗੱਲਾਂ ਸੁਣ ਸੁਣ ਕੇ ਵੀ ਇਹ ਕਿੱਦਾਂ ਦੀਆਂ ਗੱਲਾਂ ਕਰੀ ਜਾਣ ਡਏ ਅੱਜ ਦੇਖੋ ਜੇ ਅੱਜ ਦੋਵੇਂ ਪੁੱਤਾਂ ਦੇ ਨਾਂ ਤੇ ਆਪਣੇ ਦੇ ਕਰਾਣਗੇ ਤੇ ਚਾਚੀਆਂ ਨੇ ਤੇ ਆਪ ਹੀ ਕਹਿਣਾ ਵਾ ਸਾਡੇ ਕਿਸੇ ਦੇ ਤੇ ਹੋ ਜਾਂਦੀਆਂ ਜੋ ਵੀ ਆ ਵੱਡੇ ਦੇ ਹੁੰਦੇ ਤਾਂ ਉਹਨੂੰ ਛੋਟੇ ਤੇ ਕਰਾ ਲਿਆ ਵਾ ਸੀਮਾ ਮੇਰੀ ਇੱਕ ਗੱਲ ਸੁਣ ਜੇ ਇਤਰਾਜ ਉਹ ਲੋਕ ਕਰਨ ਚਾਚੀਆਂ ਫਿਰ ਕੀ ਬਣੇ ਸਾਡੇ ਘਰ ਦਾ ਉਹਨਾਂ ਨੇ ਤੇ ਅੱਜ ਤੱਕ ਨਹੀਂ ਇਹ ਗੱਲਾਂ ਕੀਤੀਆਂ ਕਿ ਸਾਰਾ ਕੁਝ ਇਹਨਾਂ ਦੇ ਨਾਂ ਤੇ ਹੀ ਆ ਮੈਂ ਸਾਡੇ ਮੁੰਡਿਆਂ ਦੇ ਨਾਂ ਤੇ ਕਿਉਂ ਨਹੀਂ ਗਾ ਤੇ ਜੇ ਅੱਜ ਉਹਨਾਂ ਨੇ ਕਹਿ ਹੀ ਦਿੱਤਾ ਵਾ ਕਿ ਉਹਦੇ ਨਾਂ ਤੇ ਅਮਨ ਦੇ ਨਾਂ ਤੇ ਕਰਾ ਦਿੰਦੇ ਆ ਇਹਦੇ ਵਿੱਚ ਗਲਤ ਵੀ ਕੀ ਆ ਮੈਂ ਤੇ ਇਹ ਗੱਲ ਸਮਝਦੀ ਆ ਪਰ ਮੰਮੀ ਨਹੀਂ ਨਾ ਸਮਝਦੇ ਨਾ ਉਹਨਾਂ ਦੇ ਸਮਝ 'ਚ ਆਉਂਦੀ ਆ ਇਹ ਤੇ ਕਹਿੰਦੀ ਚਾਚੀਆਂ ਇਤਰਾਜ਼ ਕਰਨਗੀਆਂ ਹੁਣ ਹਰ ਚੀਜ਼ ਇਹਨਾਂ ਦੇ ਨਾਂ ਤੇ ਆ ਗਾਂ ਹੁਣ ਅਮਨ ਨੂੰ ਨਾ ਕਹਿੰਦੇ ਲੱਕੀ ਨੂੰ ਕਹਿ ਦਿੰਦੇ ਤੇ ਫਿਰ ਨਾ ਉਹਨਾਂ ਦੇ ਮਨ 'ਚ ਆਉਂਦੀ ਉਹਨਾਂ ਨੇ ਕਹਿਣਾ ਹੀ ਕਿ ਪਹਿਲਾਂ ਵੱਡੇ ਪੁੱਤ ਦੇ ਤੇ ਹੁਣ ਛੋਟੇ ਦੇ ਕਰਾਈ ਜਾਂਦੇ ਆ ਤੇ ਅਸੀਂ ਕੀ ਗੱਲ ਬਾਹਰ ਮੋਏ ਆ ਮੈਨੂੰ ਤਾਂ ਐਂ ਲੱਗਦਾ ਜਿਵੇਂ ਹੁਣ ਮੰਮੀ ਜਾਣਗੇ ਜਸਵੀਰ ਚਾਚੀ ਨੇ ਤੇ ਗੱਲ ਕਰਕੇ ਪੱਕਾ ਆਉਣਗੇ ਇਹਨਾਂ ਦੇ ਢਿੱਡ 'ਚ ਗੱਲ ਨਹੀਂ ਵੱਜਣੀ ਇਹਨਾਂ ਨੇ ਪੁੱਛ ਕੇ ਆਉਣਾ ਵਾ ਵੀ ਅਮਨ ਦੇ ਨਾਂ ਤੇ ਕਿਉਂ ਕਰਵਾਉਣੀ ਆ ਕਲੇਸ਼ੀ ਨਾ ਸੀਮਾ ਪੈ ਜੇ ਕਿਤੇ ਆਪਣੇ ਘਰ 'ਚ ਫੇਰ ਆਹ ਗੱਲਾਂ ਛੋਟੀਆਂ ਨਹੀਂ ਆ ਜਿਹੜੀਆਂ ਮੰਮੀ ਕਰਨ ਲੱਗ ਪਏ ਆ ਚਲੋ ਵੇਖਦੇ ਆ ਕੀ ਬਣਦਾ ਵਾ ਵੈਸੇ ਕਰਨ ਤੇ ਗਲਤ ਦੇ ਆ ਮੈਂ ਵੀ ਸਮਝਦੀ ਹਾਂ ਕਿ ਇਹਨਾਂ ਨੇ ਬੜੀ ਮਿਹਨਤ ਕੀਤੀ ਆ ਮੈਨੂੰ ਸਭ ਕੁਝ ਦੱਸਦੇ ਰਹੇ ਆ ਉਹ ਜੋ ਵਿਆਹ ਤੋਂ ਪਹਿਲੇ ਹੀ ਜੋ ਵਿਆਹ ਤੋਂ ਬਾਅਦ ਉਹ ਤੇ ਮੈਨੂੰ ਪਤਾ ਹੀ ਆ ਪਰ ਉਹਨਾਂ ਦੇ ਮਨ 'ਚ ਨਹੀਂ ਇਦਾਂ ਦੀ ਕੋਈ ਗੱਲ ਕਿ ਮੇਰੇ ਭਰਾ ਨੇ ਚਲੋ ਛੋਟੇ ਆ ਜਾਂ ਕਿੱਦਾਂ ਤੇ ਫਿਰ ਮੰਮੀ ਕਿਉਂ ਇਦਾਂ ਦਾ ਸੋਚਦੇ ਆ ਕੱਲ ਨੂੰ ਇਹ ਤੇ ਮੰਮੀ ਉਹਨਾਂ ਦੇ ਮਨ 'ਚ ਵੀ ਪਾ ਦੇਣਗੇ ਆ ਗੱਲ ਵੱਡੇ ਮਿਹਨਤ ਕਰਦੇ ਹੁੰਦੇ ਤੁਹਾਨੂੰ ਪਤਾ ਤਾਂ ਹੈ ਦੀਦੀ ਜੇ ਵੱਡੇ ਹੋਈਏ ਨਾ ਤੇ ਵੱਡਿਆਂ ਨੂੰ ਕਰਨੀ ਪੈਂਦੀ ਆ ਫੇਰ ਹੀ ਛੋਟੇ ਮਾੜਾ ਮੋਟਾ ਕਰਦੇ ਆ ਹੁਣ ਇਹਨਾਂ ਵੱਲ ਵੇਖ ਕੇ ਅਮਨ ਵੀ ਕਰਨ ਗਿਆ ਸਾਹਿਲ ਵੀ ਕੱਲ ਨੂੰ ਕੰਮ ਕਰਨ ਲੱਗ ਪੈਣਗੇ ਇਹ ਵੀ ਕਰਨ ਲੱਗ ਪੈਣਗੇ ਪਹਿਲਾਂ ਤਾਂ ਰਾਜੂ ਭਾਜੀ ਨੇ ਮਿਹਨਤ ਕੀਤੀ ਆ ਨਾ ਉਹ ਇਹਨਾਂ ਸਾਰਿਆਂ ਦੇ ਸਿਰ ਤੇ ਪਊਗੀ ਆਪੇ ਕਰਨਗੇ ਹੁਣ ਸਾਹਿਲ ਆ ਚਲੋ ਹਜੇ ਨਹੀਂ ਕੁਛ ਕਰਦਾ ਆਪੇ ਹੁਣ ਕਰੂਗਾ ਇਹਨਾਂ ਹੁਣ ਆ ਗਈ ਆ ਸਿਮਰਤ ਹੁਣ ਕਿਉਂ ਨਾ ਕਰੂਗਾ ਜਦੋਂ ਖਰਚੇ ਵਧੇ ਤੇ ਵਧਣੇ ਹੀ ਦੇ ਆ ਤੁਹਾਨੂੰ ਨਜ਼ਰ
ते करना पैना वा करेगा ते फिर ही अगो तुरेगा घर परिवार। चलो बनाइए रोटी। नवी गल चलन दे अपने घर।